ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕੈਪਟਨ ਅਜੀਤ ਵਾਡੇਕਰ ਦਾ 70 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਨੇ ਮੁੰਬਈ ਦੇ ਜਸ ਲੋਕ ਵਿੱਚ ਆਖਰੀ ਸਾਹ ਲਿਆ। ਵਾਡੇਕਰ ਕਾਫੀ ਲੰਮੇ ਤੋਂ ਬਿਮਾਰ ਚੱਲ ਰਹੇ ਸਨ। ਅਜੀਤ ਵਾਡੇਕਰ ਦਾ ਜਨਮ 1 ਅਪ੍ਰੈਲ 1941 ਮੁੰਬਈ ਵਿੱਚ ਹੋਇਆ ਸੀ। ਵਾਡੇਕਰ ਨੇ 1964 ਤੋਂ 1974 ਤੱਕ ਕ੍ਰਿਕਟ ਖੇਡਿਆ। ਉਹਨਾਂ ਨੇ ਆਪਣੀ ਪਹਿਲੀ ਸ਼੍ਰੇਣੀ ਦੀ ਸ਼ੁਰੂਆਤ 1958 ਵਿੱਚ ਕੀਤੀ ਸੀ, ਜਦਕਿ ਅੰਤਰਰਾਸ਼ਟਰੀ ਕਰੀਅਰ ਦੀ ਸ਼ੁਰੂਆਤ 1966 ਵਿੱਚ ਕੀਤੀ ਸੀ। 1971 ਵਿੱਚ ਅਜੀਤ ਵਾਡੇਕਰ ਦੀ ਅਗਵਾਈ ਵਿੱਚ ਭਾਰਤ ਨੇ ਇੰਗਲੈਂਡ ਵਿੱਚ ਆਪਣੀ ਪਹਿਲੀ ਟੈਸਟ ਸੀਰੀਜ਼ ਫਤਿਹ ਕੀਤੀ। 3 ਟੈਸਟ ਮੈਚਾਂ ਦੀ ਸੀਰੀਜ਼ ਨੂੰ ਭਾਰਤ 1-0 ਨਾਲ ਜਿੱਤਿਆ ਸੀ। ਵਿਕਟਕੀਪਰ ਬੱਲੇਬਾਜ਼ੀ ਮੰਤਰੀ ਨੇ ਸਿਰਫ 4 ਟੈਸਟ ਖੇਡੇ ਸਨ, ਜਿਸ ਵਿੱਚ 1 ਭਾਰਤ, 2 ਇੰਗਲੈਂਡ ਅਤੇ ਆਖਰੀ ਢਾਕਾ ਵਿੱਚ ਖੇਡਿਆ ਗਿਆ ਸੀ।